ਸਪਸ਼ਟ ਜੀ ਮੰਨ ਲਓ ਕੋਈ ਨਸ਼ਾ ਕਰਦਾ, ਮੈਂ ਕਈ ਦੇਖੇ ਕਹਿੰਦੇ ਮੈਂ ਫੀਮ ਖਾਂਦਾ, ਮੈਂ ਸ਼ਰਾਬ ਪੀਂਦਾ। ਉਹ ਕਮਲਿਆ ਸ਼ਰਾਬ ਤੈਨੂੰ ਪੀਂਦੀ ਹੈ, ਫੀਮ ਤੈਨੂੰ ਖਾਂਦੀ ਹੈ, ਤੇਰੇ ਹੱਡ ਖਾ ਗਈ, ਤੇਰੀ ਜ਼ਮੀਨ ਵੀ ਖਾ ਗਈ, ਤੇਰੇ ਬੱਚਿਆਂ ਦਾ ਭਵਿੱਖ ਵੀ ਖਾ ਗਈ, ਤੇਰੇ ਘਰ ਦੀ ਖੁਸ਼ੀ ਵੀ ਖਾ ਗਈ। ਕਮਲਾ ਅਜੇ ਵੀ ਕਹੀ ਜਾਂਦਾ ਮੈਂ ਖਾਂਦਾ, ਹੁਣ ਤਾਂ ਮੰਨ ਲਾ ਵੀ ਮੈਨੂੰ ਖਾਂਦੀ ਹੈ। ਬੋਲੋ ਸਤਨਾਮ, ਮੰਨ ਲਾ ਹੁਣ ਤਾਂ ਤੂੰ ਸ਼ਰਾਬ ਪੀਂਦਾ ਹੈ, ਤੈਨੂੰ ਪੀਂਦੀ ਹੈ, ਤੈਨੂੰ ਪੀਂਦੀ ਹੈ, ਤੂੰ ਤਾਂ ਆਪਣਾ ਅਤੇ ਆਪਣੇ ਬੱਚਿਆਂ ਦਾ ਖੂਨ ਪੀਂਦਾ ਹੈ। ਇਹ ਪਿਆਲੇ ਦੇ ਵਿੱਚ ਬੋਤਲ ਦਾ ਜਿਹੜਾ ਸ਼ਰਾਬ ਦਾ ਲਾਲ ਰੰਗ ਹੈ ਨਾ, ਇਹ ਤੇਰਾ ਅਤੇ ਤੇਰੇ ਬੱਚਿਆਂ ਦਾ ਹੈ। ਡੀਕ ਲਾਲਾ ਪੀਂਦਾ ਚੰਦਰਿਆ, ਬੋਲੋ ਸਤਨਾਮ, ਡੀਕ ਲਾਲਾ ਪੀਂਦਾ। ਮੱਤ ਮਾਰੀ ਗਈ ਤੇ ਇੱਦਾਂ ਲਿਖਿਆ, ਜਿੱਤ ਪੀਤੇ ਮੱਤ ਦੂਰ ਹੋਏ, ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮ ਹੋ ਧੱਕੇ ਖਾਏ, ਜਿੱਤ ਪੀਤਾ ਖਸਮ ਵਿਸਰੈ, ਦਰਗਾ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪਿੱਚ ਈ ਜੇਕਾ। ਗੁਰੂ ਪਿਤਾ ਦੀ ਝਿੜਕ, ਕਹਿੰਦੇ ਝੂਠਾ ਮਦ ਸ਼ਰਾਬ ਬਿਲਕੁਲ ਨਾ ਪੀ, ਕਈ ਕਹਿੰਦੇ ਸਰਦਾ ਨਹੀਂ। ਗੁਰੂ ਸਾਹਿਬ ਕਹਿੰਦੇ ਜਾਨ ਨਿਕਲ ਜੂ, ਕਹਿੰਦੇ ਨਿਕਲ ਜੇ, ਮਰਦਾ ਮਰ ਜਾ ਸ਼ਰਾਬਾਂ ਪੀ ਕੇ ਕਾਹਦਾ ਜਿਉਣਾ, ਕਹਿੰਦੇ ਪਰ ਸ਼ਰਾਬ ਨਾ ਪੀ ਜਾਨ ਨਿਕਲਦੀ ਹੈ, ਨਿਕਲ ਜੇ ਪਰੇ। ਬੋਲੋ ਸਤਨਾਮ, ਗੁਰੂ ਦੀ ਝਿੜਕ ਝਿੜਕਾਂ ਚ ਪਿਆਰੀ ਹੁੰਦਾ, ਜੇ ਗੁਰ ਝਿੜਕੇ ਤਾਂ ਮਿੱਠਾ ਲੱਗਦਾ, ਪਿਆਰ ਲੱਗਣਾ ਚਾਹੀਦਾ। ਗੁਰੂ ਝਿੜਕਾਂ ਵੀ ਭਲੇ ਵਾਸਤੇ ਹੀ ਹੈ, ਝਿੜਕ ਦਿੱਤੀ ਹੈ ਕਿ ਮਰਦਾ ਮਰ ਨਿਕਲਦੇ ਜਾਣ, ਨਿਕਲ ਜੇ ਜੇਕਾ ਪਾਰ, ਨਿਕਲ ਜੇ ਜਾਣ ਜਿਉਂ ਕੇ ਰੰਗ ਲਾ ਦੇਣਾ। ਸ਼ਰਾਬਾਂ ਪੀ ਕੇ ਰੋਟੀਆਂ ਕਰਕੇ ਕਾਹਦਾ ਜਿਉਣਾ, ਕਾਹਦਾ ਜਿਉਣਾ ਦੱਸੋ। ਸੋ ਇਸ ਕਰਕੇ ਇੱਦਾਂ ਕਹਿਣ ਦਾ ਭਾਵ ਵੀ ਝਿੜਕਾਂ ਦੇ ਕੇ ਵੀ ਗੁਰੂ ਸਾਹਿਬ ਜੀ ਸਾਡਾ ਭਲਾ ਕਰਦੇ ਆ, ਨਾ ਭੁੱਲ ਜਾਇਓ ਵਾਰ ਵਾਰ, ਬਾਣੀ ਦਾ ਹਰ ਵਚਨ ਭਲਾ ਕਰਦਾ। ਸੋ ਰਹੋ ਵਿਚਾਰ, ਇਹ ਹੋਸ਼ੇ ਰਸ ਨੇ ਨਾ, ਕਈਆਂ ਨੂੰ ਗਲਾਸੀ ਦੇ ਯਾਰ ਬਣ ਗਏ, ਰਸ ਪੈ ਗਿਆ, ਰਸ ਪੈ ਗਿਆ, ਨਸ਼ੇ ਦਾ ਰਸ, ਇਹ ਰਸ ਹੈ ਕੋਈ, ਇਹ ਇਦੂ ਕੱਚਾ ਰਸ ਤਾਂ ਕੋਈ ਹੋ ਨਹੀਂ ਸਕਦਾ। ਅਸਲ ਦੇ ਵਿੱਚ ਨਸ਼ਾ ਕਰਨਾ ਆਪਣੇ ਆਪ ਨੂੰ ਜ਼ਹਿਰ ਦੇਣ ਦੇ ਬਰਾਬਰ ਹੈ, ਕਿਉਂਕਿ ਹਰ ਇੱਕ ਨਸ਼ਾ ਸਲੋ ਪੋਇਜ਼ਨ ਹੈ, ਪੰਜਾਬੀ 'ਚ ਕਹਿ ਲਓ, ਭਾਵ ਐਸੀ ਜ਼ਹਿਰ ਹੈ ਜਿਹੜੀ ਤੈਨੂੰ ਹੌਲੀ ਹੌਲੀ ਮਾਰੂ, ਇੱਕਦਮ ਨਹੀਂ ਮਰਦਾ। ਫਿਕਰ ਨਾ ਕਰੀ, ਐਂ ਰਗੜ ਰਗੜ ਕੇ, ਗੋਡੇ ਰਗੜ ਰਗੜ ਕੇ ਨਾ ਮਰੇਗਾ, ਤੈਨੂੰ ਕੋ ਕੋ ਕੇ ਮਾਰੂ। ਇਹ ਤਾਂ ਸਿੱਧਾ ਅਰਥ ਬਣ ਗਿਆ, ਹਰ ਇੱਕ ਨਸ਼ਾ ਸਲੋ ਪੋਇਜ਼ਨ ਹੈ, ਸਰੀਰ ਨੂੰ ਹੌਲੀ ਹੌਲੀ ਖਤਮ ਕਰਦਾ। ਆਪਣੇ ਆਪ ਨੂੰ ਸਲੋ ਪੋਇਜ਼ਨ ਦੇਣੀ ਖੁਦਕੁਸ਼ੀ ਹੈ ਨਾ, ਕਿੱਡਾ ਪਾਪੀ ਹੈ ਤੂੰ ਚੰਦਰਿਆ, ਆਪਣੇ ਆਪ ਨੂੰ ਜ਼ਹਿਰ ਦੇਈ ਜਾਂਦਾ, ਆਪਣੇ ਆਪ ਨੂੰ ਜ਼ਹਿਰ ਦੇਈ ਜਾਂਦਾ। ਤੂੰ ਕੀ ਰਸ ਪੈ ਗਿਆ ਤੈਨੂੰ, ਇਹ ਜਵਾਕਾਂ ਦਾ ਖੂਨ ਪੀਣ ਦਾ ਰਸ ਹੁੰਦਾ ਕਿਤੇ, ਮਾਂ ਪਿਓ ਦਾ ਅੱਡ ਖੂਨ ਪੀ ਗਿਆ ਤੂੰ, ਖੂਨ ਪੀਣਾ ਮਾਂ ਪਿਓ ਦਾ ਔਖੇ ਔਖੇ ਕਰਨਾ, ਖੂਨ ਪੀਣਾ ਹੀ ਹੁੰਦਾ ਨਾ, ਮੰਨ ਲਓ ਪੁੱਤ ਨਸ਼ਈ ਹੈ, ਮਾਂ ਪਿਓ ਔਖੇ ਹੀ ਹੁੰਦੇ ਨੇ ਨਾ, ਫਿਰ ਉਹ ਖੂਨ ਪੀਣਾ ਹੀ ਹੋਊਗਾ, ਤੈਨੂੰ ਨਿਕਲੇ ਨੂੰ ਤਾਂ ਖੂਨ ਪਾਇਆ ਸੀ ਮਾਂ ਪਿਓ ਨੇ। ਹਰ ਇੱਕ ਮਾਤਾ ਪਿਤਾ ਆਪਣੇ ਬੱਚਿਆਂ ਨੂੰ, ਬੱਚਾ ਪੁੱਤ ਤੀ ਕੋਈ ਹੈ, ਖੂਨ ਭਲਾ ਕੀ ਪਾਲਦੇ ਭੈਣ ਜੀ, ਮਾਤਾ ਦਾ ਦੁੱਧ ਮਾਂ ਦਾ ਖੂਨ ਹੀ ਹੁੰਦਾ ਨਾ, ਬਾਪ ਦੀ ਖੂਨ ਪਸੀਨੇ ਦੀ ਕਮਾਈ, ਨਿਕੜੇ ਨੂੰ ਤਾਂ ਦੁੱਧ ਆਪਣਾ ਖੂਨ ਪਿਆਉਂਦੇ ਹੀ ਹੈ ਮਾਤਾ ਪਿਤਾ ਵੱਡੇ ਹੋ ਕੇ। ਬੋਲੋ ਵੀ ਜਵਾਨੋ, ਇਹਦਾ ਜਵਾਨ ਜਵਾਬ, ਦੁੱਧ ਵੱਡੇ ਹੋ ਕੇ ਨਹੀਂ ਪੀਣਾ ਚਾਹੀਦਾ। ਜਿਹੜਾ ਵੱਡਾ ਹੋਇਆ ਮਾਤਾ ਪਿਤਾ ਦੀ ਕਮਾਈ ਨਸ਼ਿਆਂ 'ਤੇ ਲਾਉਂਦਾ, ਪੁੱਠੇ ਕੰਮਾਂ 'ਤੇ ਲਾਉਂਦਾ, ਦੁਖੀ ਕਰਦਾ ਮਾਂ ਪਿਓ ਨੂੰ, ਉਹ ਵੱਡਾ ਹੋ ਕੇ ਵੀ ਮਾਂ ਪਿਓ ਦਾ ਖੂਨ ਪੀ ਰਿਹਾ। ਚੰਦਰਿਆ ਵੱਡਾ ਹੋ ਕੇ ਤਾਂ ਨਾ ਪੀ, ਨਿੱਕੇ ਨੂੰ ਤਾਂ ਪਿਆ ਸੀ ਤੈਨੂੰ, ਨਿਕੜੇ ਨੂੰ ਚਾਣਾ ਪਿਆ ਸੀ ਮਾਂ ਪਿਓ ਨੇ, ਚਾਣਾ ਹੀ ਪਿਆਉਂਦੇ ਨੇ ਮਾਂ ਪਿਓ ਆਪਣਾ ਖੂਨ ਬੱਚਿਆਂ ਨੂੰ, ਬੱਚੇ ਕਿਤੇ ਐਵੇਂ ਪਲਦੇ ਆ। ਵੱਡੇ ਹੋ ਕੇ ਨਹੀਂ ਪੀਣਾ ਚਾਹੀਦਾ, ਪਾਪੀ ਨਹੀਂ ਬਣਨਾ ਚਾਹੀਦਾ। ਇਹ ਕਿਹੜਾ ਰਸ ਪੈ ਗਿਆ ਤੈਨੂੰ, ਰਸ ਹੈ ਕੋਈ ਇਹ ਨਸ਼ੇ ਦਾ, ਖੂਨ ਪੀਣ ਦਾ ਰਸ ਹੈ ਮਾਂ ਪਿਓ ਦਾ, ਬੱਚਿਆਂ ਦਾ। ਇਸ ਕਰਕੇ ਨਸ਼ਾ ਕਰਨ ਵਾਲਾ ਆਪਣੇ ਮਾਤਾ ਪਿਤਾ ਦਾ ਚੰਗਾ, ਪੁੱਤ ਨਹੀਂ, ਗਲਤ ਤਾਂ ਨਹੀਂ ਮੈਂ ਕਿਹਾ, ਚੋਟਾਂ ਜ਼ਰੂਰ ਨੇ ਇਹ, ਪਰ ਭਲਾ ਕਰਨਗੀਆਂ। ਨਸ਼ਾ ਕਰਨ ਵਾਲਾ ਮਾਤਾ ਪਿਤਾ ਦਾ ਚੰਗਾ, ਪੁੱਤ ਨਹੀਂ, ਨਸ਼ਾ ਕਰਨ ਵਾਲਾ ਆਪਣੇ ਬੱਚਿਆਂ ਦਾ ਚੰਗਾ,
ਬਾਪ ਨੀ। ਹਾਂ ਨਸ਼ਾ ਕਰਨ ਵਾਲਾ ਆਪਣੀ ਜੀਵਨ ਸਾਥਣ ਦਾ ਚੰਗਾ ਸਾਥੀ ਨੀ। ਹਾਂਜੀ ਉਹ ਤਾਂ ਵਿਚਾਰੀ ਕਈ ਵਾਰੀ ਕਮਰੇ ਚ ਬਹਿ ਕੇ ਗੁਪਤੀ ਰੋਂਦੀ ਹੈ, ਸਾਹਮਣੇ ਰੋ ਵੀ ਨਹੀਂ ਸਕਦੀ, ਗੁਪਤੀ ਰੋਂਦੀ ਹੋਈ ਕੀ ਕਹਿੰਦੀ ਹੈ, ਰੱਬਾ ਕਿਹੋ ਜਿਹਾ ਨਾ ਵਾਹ ਪੈ ਗਿਆ, ਚਾਹ ਹੁਣ ਵਾਹ ਤਾਂ ਪੈ ਗਿਆ ਰੱਬਾ, ਐਸੇ ਉਹਨੂੰ ਮੱਤ ਦੇ ਦੇ, ਬੋਲੋ ਸਤਨਾਮ, ਇੱਦਾਂ ਹੀ ਹੁੰਦਾ ਨਾ। ਕਾਹਦਾ ਜਿਉਣਾ ਤੇਰਾ, ਤੇਰੇ ਘਰ ਵਾਲੀ ਤਾਂ ਰੋ ਰੋ ਕੇ ਰੱਬ ਨੂੰ ਤਰਲੇ ਕਰਦੇ ਵੀ ਰੱਬਾ ਨੂੰ ਮਾਤੀ ਦੇ ਦੇ, ਮਾਂ ਪਿਓ ਤੂੰ ਦੁਖੀ ਕਰਤੇ, ਬੱਚੇ ਤੂੰ ਦੁਖੀ ਕਰਤੇ। ਨਸ਼ਾ ਕਰਨ ਵਾਲਾ ਸਮਾਜ ਦਾ ਚੰਗਾ ਨਾਗਰਿਕ ਵੀ ਨਹੀਂ। ਕੀ ਬਣਿਆ ਤੇਰਾ, ਨਾ ਚੰਗਾ ਨਾਗਰਿਕ ਬਣਿਆ, ਨਾ ਚੰਗਾ ਪਿਓ ਬਣਿਆ, ਨਾ ਚੰਗਾ ਪੁੱਤ ਬਣਿਆ, ਨਾ ਚੰਗਾ ਜੀਵਨ ਸਾਥੀ ਬਣਿਆ। ਕੀ ਇਹ ਕੀ ਰਸ ਹੈ, ਇਹ ਕਾਹਦੇ ਰਸ ਹੈ ਇਹ? ਸੋ ਏਦਾਂ ਇਹ ਛੱਡ ਦਿਓ ਗਲਤੀ ਕਰਦੇ ਜਿੰਨੇ ਗਲਤੀ, ਵੈਸੇ ਤਾਂ ਸਾਰੀ ਸੰਗਤ ਮੈਨੂੰ ਨਸ਼ੇ ਰਹਿਤ ਬੈਠੀ ਲੱਗਦੀ ਹੈ, ਫਿਰ ਵੀ ਵਿੱਚੋਂ ਕੁੱਝ ਹੁੰਦੇ ਨੇ, ਕੁੱਝ ਗਿਣਤੀ, ਚਲੋ ਇਹ ਛੱਡ ਦਿਓ। ਸੋ ਏਦਾਂ ਇਹ ਹੋਸ਼ੇ ਰਸ ਆ ਜਿਹੜੇ, ਚਾਹੇ ਨਸ਼ਾ ਕਿਸੇ ਕਿਸਮ ਦਾ, ਚਾਹੇ ਸਰੀਰਕ ਚਸਕੇ ਆ, ਆਪਾਂ ਪਹਿਲਾਂ ਸਮਝ ਹੀ ਲਿਆ, ਅੱਖਾਂ ਦਾ, ਕੰਨਾਂ ਦਾ, ਜੀਭ ਦਾ, ਚਮੜੀ ਦਾ, ਇਹ ਸਾਰੇ ਛੱਡ ਕੇ ਇੱਕੋ ਹੀ ਰਸ ਆ ਸੱਚਾ ਬਾਣੀ ਦਾ। ਬਣ ਜੋ ਅਮਲੀ, ਅਮਲੀ ਬਣਨਾ, ਮੈਂ ਵੀ ਅਮਲੀ ਹਾਂ, ਦੱਸਣਾ ਪੈਂਦਾ ਵੀ ਆਪਣੇ ਆਪ ਦੀਆਂ, ਇੱਦਾਂ ਕਹਿਣਾ ਇਹ ਮਨਾ ਨਹੀਂ ਹੁੰਦਾ ਕੋਈ ਸੈਲਫ ਕੋਨਫੀਡੈਂਸ। ਹਾਂਜੀ ਬਹੁਤ ਵੱਡਾ ਅਮਲੀ ਹੈ ਮੈਂ, ਇੱਕ ਦਿਨ ਨਾ ਬਾਣੀ ਪੜ੍ਹੀ ਜਾਵੇ ਨਾ ਸਰੀਰ ਟੁੱਟਦਾ ਰਹਿੰਦਾ, ਉਦੀ ਇੰਝ ਲੱਗੀ ਜਾਂਦਾ ਵੀ ਯਾਰ ਅੱਜ ਤਾਂ ਕੁਛ ਨਹੀਂ, ਅੱਜ ਤਾਂ ਕੁਛ ਨਹੀਂ, ਅੱਜ ਤਾਂ ਬਾਣੀ ਨਹੀਂ ਜੁੜਿਆ ਗਿਆ, ਬੋਲੋ ਸਤਨਾਮ, ਟੁੱਟੀ ਜਾਂਦਾ ਸੱਚ ਜਾਣ, ਅਮਲ ਪੈ ਗਿਆ ਨਾ। ਹਾਂਜੀ ਅਮਲ ਪੈ ਜਾਏ, ਅਤੇ ਬਾਣੀ 'ਚ ਵੀ ਲਿਖਿਆ ਨਾਮ ਰਸਾਇਣ ਜੋ ਰੱਤੇ ਨਾਨਕ ਸੱਚ ਅਮਲੀ। ਅਮਲੀ ਬਣਨੇ ਅਸੀਂ ਵੀ ਸੱਚ ਦੇ ਅਮਲੀ, ਸੱਚ ਦੇ ਅਮਲੀ।